कोटपुरा गोलीकांड मामले की गल कर लेने हैं। इस मामले दे विच साबका मुख्यमंत्री प्रकाश सिंह बादल ते साबका उप मुख्यमंत्री सुखबीर सिंह बादल दा नाम नामजद किए जाने तो बाद विशेष चर्चा का विषय मामला हुण बन चुका है। हालांकि काफी लंबे समय बाद जब गोलीकांड मामले दे विच विशेष जांच टीम वालों एक कदम वधाया गया है तो आस की किरण सिख संगत के मन में जरूर बजी है। एक होर वड्डा इस मामले दे विच मोड़ आया है जिथे विशेष जांच टीम वालों कोटकपुरा गोलीकांड मामले दे विच सिख संगत नूं जो दोषी बनाया गया सी, सिख संगत के खिलाफ सबूत ते गवाह पेश किए गए सन, उस मामले दे विच सिख संगत नूं क्लीन चिट दे दित्ती गई है। विशेष जांच टीम वालों ये आख्या गया है कि साजिश के तहत सिख संघर्षकारियों के खिलाफ एक केस दर्ज किया गया जिसनों लैके क्लीन चिट सिख संगत नूं दित्ती गई है। नाल ही इस मामले दे विच दोषी बनाई गई जो सिख संगत नूं दोषी बनाया गया उत्थे है साजिश रचन दे जिहड़े दोष ने उन्हां दे तहत साबका डीजीपी समेत सैनी आई जी परमराज सिंह उमरानंगल समेत दो होरना जो साबका पुलिस अफसर ने उन्हां दे खिलाफ जिहड़ा चलान है वह अवखरे तौर पर पेश किया गया है। इस मामले दे विच हुण 23 तरीक नूं जिहड़ा है अदालत दे विच पेश होण दे हुक्म इन्हां नूं अदालत वल्लों होए ने। दूसरे पासे इसे मामले दे विच प्रकाश सिंह बादल ते सुखबीर सिंह बादल अपने आप नूं बचाउण दीआं कोशिशां दे विच रुझे होए ने। पहलां अपनी अगाऊ जमानत की अर्जी दाखिल की गई है ते हुण प्रकाश सिंह बादल ते सुखबीर सिंह बादल वल्लों अदालत दे विच चलान दीआं कापियां दी मंग की गई है। दावा किया गया है कि अदालत दे विच उन्हां नूं अपना पक्ष रखण दे लई चलान जिहड़ा है उसकी जरूरत है, उस विच की पेश किया गया उसनू पढ़न की जरूरत है, उसनू जानन की जरूरत है। दूसरे पासे विशेष जांच टीम वालों अदालत दे विच बहस दे दौरान अपना पक्ष रखते हुए आख्या गया कि जब अदालत दे विच वो हाजिर होणगे उस तो बाद ही कानूनी तौर पर किसी भी मुजरम नूं चलान दीआं नकलां जिहड़ियां ने दित्तियां जा सकदियां ने। अदालत वालों अज इस मुद्दे ते अपना हुक्म सुनाया जाएगा। कोटकपुरा गोलीकांड मामले के संबंध में एक होर वड्डी जानकारी सांझी कर दईए कि विशेष जांच टीम वालों एडीजीपी एल के यादव वालों ये ऐलान किया गया से कि जेकर किसी भी व्यक्ति दे कोल इस केस नाल संबंधित कोई भी जिहड़ी ढुकवीं जानकारी है तो वह विशेष जांच टीम के नाल सांझी की जा सकती है। इस नूं लैके पुलिस हैडक्वार्टर चंडीगढ़ विखे स्थित दफ्तर दे विच 16, 23 ਅਤੇ 30 ਮਾਰਚ ਨੂੰ ਭਾਵ ਕਿ 3 ਵੀਰਵਾਰ ਜੋ ਹੁਣ ਆਵੇਗਾ ਵੀਰਵਾਰ ਤੇ ਉਸ ਤੋਂ ਅਗਲੇ 2 ਵੀਰਵਾਰ ਨੇ ਜਿਹੜੇ ਉਸ ਵਕਤ 10:30 ਵਜੇ ਤੋਂ ਲੈ ਕੇ ਦੁਪਹਿਰ 1:30 ਵਜੇ ਤੱਕ ਮੁਲਾਕਾਤ ਜਿਹੜੀ ਹੈ ਉਹ ਵਿਸ਼ੇਸ਼ ਜਾਂਚ ਟੀਮ ਦੇ ਨਾਲ ਪੁਲਿਸ ਅਫਸਰਾਂ ਦੇ ਨਾਲ ਕੀਤੀ ਜਾ ਸਕਦੀ ਹੈ ਜਿੱਥੇ ਕੋਈ ਵੀ ਵਿਅਕਤੀ ਕੋਈ ਵੀ ਸ਼ਖਸ ਜਿਸ ਨੂੰ ਕੋਟਪੁਰਾ ਗੋਲੀਕਾਂਡ ਮਾਮਲੇ ਦੇ ਵਿੱਚ ਕੋਈ ਅਹਿਮ ਜਾਣਕਾਰੀ ਪ੍ਰਾਪਤ ਹੈ ਉਸ ਵੱਲੋਂ ਸਾਂਝੀ ਕੀਤੀ ਜਾ ਸਕਦੀ ਹੈ। ਇਸ ਦੇ ਲਈ ਐਲ ਕੇ ਯਾਦਵ ਵੱਲੋਂ ਬਕਾਇਦਾ ਵਟਸਐਪ ਨੰਬਰ ਵੀ ਜਾਰੀ ਕੀਤਾ ਗਿਆ ਹੈ ਜਿਸ ਨੰਬਰ ਦੇ ਉੱਪਰ ਜਿਹੜੀ ਮੈਸੇਜ ਵੀ ਜਿਹੜਾ ਹੈ ਭੇਜਿਆ ਜਾ ਸਕਦਾ ਹੈ। ਇਹ ਨੰਬਰ ਹੈ 9876 89 83 237। ਇਹ ਨੰਬਰ ਜਾਰੀ ਕੀਤਾ ਗਿਆ ਹੈ ਤੇ ਨਾਲ ਹੀ ਈਮੇਲ ਆਈਡੀ ਵੀ ਜਾਰੀ ਕੀਤੀ ਗਈ ਹੈ newsit2021 kotpura@gmail.com। ਇਸ ਈਮੇਲ ਦੇ ਰਾਹੀਂ ਵੀ ਜਾਣਕਾਰੀ ਕੋਈ ਵੀ ਸ਼ਖਸ ਸਾਂਝੀ ਕਰ ਸਕਦਾ ਹੈ। 14 ਅਕਤੂਬਰ 2015 ਨੂੰ ਵਾਪਰੇ ਕੋਟਪੁਰਾ ਗੋਲੀਕਾਂਡ ਮਾਮਲੇ ਨੂੰ ਲੰਬਾ ਅਰਸਾ ਬੀਤ ਚੁੱਕਿਆ ਹੈ ਪਰ ਹੁਣ ਇਸ ਮਾਮਲੇ ਦੇ ਵਿੱਚ ਜਦ ਵਿਸ਼ੇਸ਼ ਜਾਂਚ ਟੀਮ ਵੱਲੋਂ ਆਪਣੀ ਕਾਰਵਾਈ ਨੂੰ ਅੱਗੇ ਵਧਾਇਆ ਜਾ ਰਿਹਾ ਹੈ ਤਾਂ ਆਮ ਲੋਕਾਂ ਪਾਸੋਂ ਜਿਸ ਨੂੰ ਵੀ ਇਸ ਕੇਸ ਦੇ ਬਾਬਤ ਕੋਈ ਜਾਣਕਾਰੀ ਪ੍ਰਾਪਤ ਹੋਵੇ ਉਹਨਾਂ ਤੋਂ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਸਿੱਟ ਵੱਲੋਂ 24 ਫਰਵਰੀ ਨੂੰ ਅਦਾਲਤ ਦੇ ਵਿੱਚ ਪਹਿਲਾ ਚਲਾਨ ਪੇਸ਼ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਸਿੱਟ ਵੱਲੋਂ ਪੰਜਾਬ ਦੇ ਜਿਹੜੇ ਨੇ ਇੱਕ IAS ਸਣੇ 4 ਪੁਲਿਸ ਅਧਿਕਾਰੀਆਂ ਤੋਂ ਕਈ ਘੰਟੇ ਪੁੱਛਗਿੱਛ ਵੀ ਕੀਤੀ ਗਈ। ਉਸ ਤੋਂ ਬਾਅਦ ਹੁਣ ਇਸ ਮਾਮਲੇ ਨਾਲ ਜੁੜੇ ਜੋ ਸਿੱਖ ਸੰਗਤ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ ਉਸ ਦੇ ਵਿੱਚ ਸਿੱਖ ਸੰਗਤ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ ਤਾਂ ਕਹਿ ਸਕਦੇ ਹਾਂ ਕਿ ਕਾਰਵਾਈ ਜਿਹੜੀ ਹੈ ਵਿਸ਼ੇਸ਼ ਜਾਂਚ ਟੀਮ ਵੱਲੋਂ ਅੱਗੇ ਵਧਾਈ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਕੋਟਕਪੁਰਾ ਗੋਲੀਕਾਂਡ ਮਾਮਲੇ ਤੋਂ ਬਾਅਦ ਕੋਟਕਪੁਰਾ ਪੁਲਿਸ ਵੱਲੋਂ ਧਰਨੇ ਤੇ ਬੈਠੀ ਜੋ ਸਿੱਖ ਸੰਗਤ ਹੈ ਉਸ ਦੇ ਖਿਲਾਫ ਪੁਲਿਸ ਦੇ ਉੱਪਰ ਕਾਤਲਾਨਾ ਹਮਲਾ ਕਰਨ ਦੇ ਦੋਸ਼ਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ ਸੀ ਅਤੇ ਸੰਘਰਸ਼ਕਾਰੀਆਂ ਦੇ ਖਿਲਾਫ ਕਥਿਤ ਤੌਰ ਤੇ ਸਬੂਤ ਅਤੇ ਕੁਝ ਗਵਾਹ ਵੀ ਇਕੱਠੇ ਕੀਤੇ ਗਏ ਸਨ। ਪਰ ਜਾਂਚ ਟੀਮ ਵੱਲੋਂ ਹੁਣ ਇਹ ਕਾਰਵਾਈ ਜੋ ਕੀਤੀ ਗਈ ਜਾਂਚ ਕੀਤੀ ਗਈ ਉਸ ਦੇ ਵਿੱਚ ਇਸ ਕਾਰਵਾਈ ਨੂੰ ਝੂਠੀ ਅਤੇ ਗਿਣੀ ਮਿੱਠੀ ਸਾਜ਼ਿਸ਼ ਕਰਾਰ ਦਿੱਤਾ ਗਿਆ ਹੈ। ਉਹਨਾਂ ਆਖਿਆ ਹੈ ਕਿ ਧਰਨਾਕਾਰੀਆਂ ਖਿਲਾਫ ਅਦਾਲਤ ਦੇ ਵਿੱਚ ਚਲਾਨ ਉਹਨਾਂ ਵੱਲੋਂ ਨਹੀਂ ਪੇਸ਼ ਕੀਤਾ ਗਿਆ ਅਤੇ ਦੂਸਰੇ ਪਾਸੇ ਝੂਠੇ ਕੇਸ ਦੀ ਸਾਜ਼ਿਸ਼ ਦੇ ਤਹਿਤ ਜਿਹੜੇ ਮੁਲਜ਼ਮ ਨੇ ਉਹ ਨਾਮਜ਼ਦ ਕੀਤੇ ਗਏ ਨੇ। ਇਹ ਮੁਲਜ਼ਮ ਨੇ ਸਾਬਕਾ ਡੀਜੀਪੀ ਸੁਮੇਤ ਸੈਣੀ, IG ਪਰਮਰਾਜ ਸਿੰਘ ਮਰਾਨੰਗਲ,
ਫਰੀਦਕੋਟ ਦੇ ਤਤਕਾਲੀ ਐਸਐਸਪੀ ਸੁਖਮਿੰਦਰ ਸਿੰਘ ਮਾਨ ਤੇ ਥਾਣਾ ਸਿਟੀ ਕੋਟਪੁਰਾ ਦੇ ਸਾਬਕਾ ਐਸਐਚਓ ਗੁਰਦੀਪ ਸਿੰਘ ਪੰਧੇਰ ਇਹਨਾਂ ਦੇ ਖਿਲਾਫ ਮੁਕਦਮਾ ਨੰਬਰ 192 ਮਿਤੀ 14 ਅਕਤੂਬਰ 2015 ਦੇ ਵਿੱਚ ਇਹਨਾਂ ਨੂੰ ਮੁਲਜ਼ਮ ਨਾਮਜ਼ਦ ਕਰਕੇ ਵੱਖਰਾ ਜਿਹੜਾ ਚਲਾਨ ਹੈ ਉਹ ਜ਼ਿਲ੍ਹਾ ਮੈਜਿਸਟ੍ਰੇਟ ਫਰੀਦਕੋਟ ਦੇ ਵਿੱਚ ਦਾਇਰ ਕੀਤਾ ਗਿਆ ਹੈ ਜਿਸ ਨੂੰ ਲੈ ਕੇ ਚਲਾਨ ਦੇ ਆਧਾਰ ਤੇ ਅਦਾਲਤ ਨੇ ਇਹਨਾਂ ਚਾਰੇ ਪੁਲਿਸ ਅਧਿਕਾਰੀਆਂ ਨੂੰ ਸਾਬਕਾ ਪੁਲਿਸ ਅਧਿਕਾਰੀਆਂ ਨੂੰ ਨੋਟਿਸ ਭੇਜ ਕੇ 23 ਮਾਰਚ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ ਨੇ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਹੀ ਪ੍ਰਕਾਸ਼ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ ਸਮੇਤ ਹੋਰਨਾਂ ਇਸ ਮਾਮਲੇ ਦੇ ਵਿੱਚ ਜਿਹੜੇ ਮੁਲਜ਼ਮ ਨਾਮਜ਼ਦ ਕੀਤੇ ਗਏ ਨੇ ਉਹਨਾਂ ਨੂੰ ਨੋਟਿਸ ਭੇਜੇ ਗਏ ਨੇ ਤਾਂ ਜੋ ਉਹ ਜਿਹੜੇ ਅਦਾਲਤ ਦੇ ਸਾਹਮਣੇ ਪੇਸ਼ ਹੋ ਸਕਣ ਜਿੱਥੇ ਕੀ ਹੈ ਅਦਾਲਤ ਵੱਲੋਂ ਅਹਿਮ ਤੌਰ ਤੇ ਕੀ ਕਾਰਵਾਈ ਕੀਤੀ ਜਾਵੇਗੀ ਕਿਹੜੇ ਪੱਖ ਸਾਰੀਆਂ ਧਿਰਾਂ ਵੱਲੋਂ ਰੱਖੇ ਜਾਣਗੇ ਇਸ ਮਾਮਲੇ ਦੇ ਉੱਪਰ ਨਜ਼ਰਾਂ ਟਿਕੀਆਂ ਹੋਈਆਂ ਨੇ ਹਾਲਾਂਕਿ ਵੱਡੀ ਜਿਹੜੀ ਇਸ ਮਾਮਲੇ ਦੇ ਵਿੱਚ ਖਬਰ ਸਾਹਮਣੇ ਆਈ ਹੈ ਕਿ ਸਿੱਖ ਸੰਗਤ ਜਿਸ ਨੂੰ ਦੋਸ਼ੀ ਇਸ ਮਾਮਲੇ ਦੇ ਵਿੱਚ ਠਹਿਰਾਇਆ ਗਿਆ ਸੀ ਮਾਮਲਾ ਦਰਜ ਕੀਤਾ ਗਿਆ ਸੀ ਉਸ ਨੂੰ ਲੈ ਕੇ ਵਿਸ਼ੇਸ਼ ਜਾਂਚ ਟੀਮ ਵੱਲੋਂ ਸਿੱਖ ਸੰਗਤ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ।